जी अज वाला अपना टास्क है जी, इहनूं डेप्थ विच नहीं आपां एक्सप्लेन करांगे, मोटे मोटे पॉइंट दसांगे, क्योंकि इहदे विच तुहाडा टास्क रिस्पोंस, तुहाडी वोकैबुलरी, फिर तुहाडी जी आर ए, फिर तुहाडी कोहरेंस ते कोहीजन, इहदे विच आपां जज करांगे। ते इहदे विच इहनां ने की कहा जी, सम बिलीव दैट, कहिंदे जी कुछ लोकी मानदे आ कि जिहड़े ने कि यंगर फैमिली मैंबरस हुंदे आ शुड बी लीगली रिस्पोंसीबल। वो लीगली रिस्पोंसिबल होने, लीगली का मतलब लीगल गवर्नमेंट दे अंडर, भाई ये एक तरह का कह दो भी रूल ही कह दो कि ये करना ही पैना उन्होंने, वो लीगली रिस्पोंसिबल होने चाहिए है जी। कादे लई? सपोर्ट करन दे लई, किनू? ओल्ड फैमिली मेंबर्स नू, अपने कह दो जाने कि ग्रैंड पेरेंट्स हो गए जा पेरेंट्स, वैन दे बिकम फिजिकली मेंटली एंड फाइनेंशियली अनएबल टू लुक आफ्टर देमसेल्व्स। तय करी फिर ध्यान नाल देखियो जी, कुछ लोग की ये मानते हैं जी कि यंगर फैमिली मेंबर्स लीगली रिस्पोंसिबल होने चाहिए है जी, रूल होना चाहिए है सपोर्ट करन दा, किन्हां नूं? ओल्ड फैमिली मेंबर्स नूं। जदों ओल्ड फैमिली मेंबर्स फिजिकली मेंटली ते फाइनेंशियली वीक हो जाण, फिजिकली भी शरीर पक्खों भी ते मेंटली भी ते फाइनेंशियली भी, जदों अपने आह तीन चीजों के योग ना रहन, अपने आप की देखभाल, लुक आफ्टर का मतलब केयर, अपने आप की जो केयर ना कर सकन फिजिकली मेंटली तो फाइनेंशियली, उदो यंग फैमिली जी यंग मैंबरस आ वो लीगली रिस्पोंसिबल होने चाहिए है जी। तो तुसी किस हद तक एग्री हो या डिसएग्री हो? एक करी मोटे मोटे पॉइंट दसूंगा जी। एक चीज हमेशा याद रखियो जी, जो हमेशा कहना होना हरेक करी कि जो फैसला लेना हुंदा वा, जो डिसीजन लेना हुंदा वा, वो कदे भी फीलिंग दी आधार ते फैसला नहीं लेना चाहिए जी। फैसला लैन दे विच जदों फीलिंग्स आउंदियां तां हमेशा घाटा पैंदा जी, वो बंदा लॉस च जांदा, चाहे वह टास्क टू होवे ते चाहे वह कोई लाइफ का फैसला होवे। फैसले दे विच इमोशंस नहीं होनिया चाहीदियां, फैसले दे विच सियाणप होनी चाहीदी है कि मैनू फायदा हो रहा है इस चीज़ का या नहीं फायदा हो रहा। थिंक लाइक ए बिजनेसमैन। एक दुनिया ते एक बंदे ने कहा सी, कहिंदा जे तुसीं सोचना वा तां हमेशा बिजनेसमैन वांगू सोचो, क्योंकि एक बिजनेसमैन कदे भी अपने आप नूं घाटा जाने की पवा ही नहीं सकता। उनकी थिंकिंग सिस्टम किदां दा होगा कि मैं लॉस च नहीं जाना चाहिए। थिंकिंग सिस्टम बिजनेसमैन का बहुत वधिया हुंदा जी। इमोशंस दे नाल क्यों क्या मैं आह लाइन क्यों बोल रहा वा, क्योंकि टास्क पढ़द्या सारे थोड़े विचों 90% स्टूडेंट्स ने कहता होना आया मैं एग्री। सोचा कुछ नहीं है जी उन्होंने, उन्होंने नहीं देखा कि जी ये चंगी, जब मैं पॉइंट सोच लाँ, मैं कीवर्ड सोच लाँ, उन्होंने आ ही सोच लिया कि जी हाँ जी यंग आ बेचारे जी, ठीक है जो बुजुर्ग आ कितने जाएंगे, नहीं चलो एग्री है जी। मैं ये आ फीलिंग आधार से सोचना जी, तो जो पॉइंट सोचने बैठे हो सकता एक ही आवे। एक हों जी थिंक लाइक ए बिजनेसमैन, कि जी जे मैं डिसएग्री भी होना पै गया तो कोई चक्कर नहीं गा, डिसएग्री जी कि पॉइंट नहीं होंगे जी, चलो जी आप सोचते हैं। अच्छा जे मैं एग्री हो गया जी, एग्री हो गया मन के चलो, तो मैं मान गया कि वो लीगली रिस्पोंसिबल होने चाहिए है जी। आ दो कीवर्ड ते ऐसे खड़ा जी सारा। एक हों एक बंद की रिस्पोंसिबिलिटी होनी, एक बंद की रिस्पोंसिबिलिटी है कि उन्हें 4 बजे पहुंचना कितने, ये उनकी रिस्पोंसिबिलिटी है जी। जो 4 बजे ना भी पहुंचे तो कोई चक्कर नहीं, कोई हड़ नहीं आने लगे, कोई भुचाल नहीं आने लगा, उत्थे बहाना ला दूंगा जी आ चीज से भावे तो 4 बजे नहीं पहुंच गया। लीगली रिस्पोंसिबल होर टर्म है जी एक, यदा मतलब जी 4 बजे पहुंचना ये उन्होंने कानून ने क्या वा, जे बाय चांस 4 तो लेट हो गया चक के उन्होंने उन्होंने जेल च मारना, जो भी पेनल्टी हुई तो उन्होंने देनी पैनी है जी, वो जो भी जुर्माना भरना। तो दोवां टर्मां च फर्क है, करी ध्यान नाल देख लो। एक तां तुसीं रिस्पोंसीबल हो किसी चीज़ नूं, वो तो तोड़ भी सकते हो तुसीं, कोई चक्कर नहीं। एक तुसीं लीगली रिस्पोंसीबल हो जाते हो जी, हुण तुहानूं वो चीज़ ना चाहुंदे होया भी करनी पैनी है, वरना तुहानूं कोर्ट कचहरी के गेड़े भी लाने पै सकते हैं जी। वो कहिंदे जी यंग फैमिली मैंबर दी लीगली रिस्पोंसिबिलिटी होवे कि ओल्ड लोगों की देखभाल करनी, जे उन्होंने चीज़ ना की तो फिर उन्होंने चंगा नहीं होगा जी। हो सकता जिन्ने सालां दी सजा लिखी हो सकती है जी, जिन्ना फाइन पे करना हो। तो तुसी हुण देख सकते हो कि ऐसे जेड़ा हैगा वा कि केड़े टाइप दा जी।
मैं इन उपर एग्री होने लगा सी, बट जो मेरे ब्रेन ने सोचा कि नहीं लीगली रिस्पोंसिबल तो यह चीज नहीं जची मैनू, दोनों साइडां दसूंगा ध्यान नाल देखियो जी। अच्छा तुसी एग्री हो गए जी, इन तुसी हो गए एग्री, तुसी कहा हाँ जी मैं मानता कि लीगली रिस्पोंसिबल होना चाहिए। अज की जो यूथ है तुसी कहो इन्हां नू अपनियां मोरल ड्यूटीज भुल गई जी, इन्हां नू इन्हां नू भुल गया कि साडा रिलीजन साडा धर्म की कहिंदा। ਤੁਹਾਨੂੰ ਪਤਾ ਕਿ ਜਿਹੜਾ ਬੰਦਾ ਵਿਗੜ ਜੇ ਉਹਨੂੰ ਹੁਣ ਸਿੱਧਾ ਤਾਂ ਕਰਨਾ ਪੈਣਾ। ਤਾਂ ਜੀ ਮੈਂ ਤਾਂ ਇਹ ਮੰਨਦਾ ਕਿ ਲੀਗਲੀ ਰਿਸਪੋਂਸੀਬਿਲਟੀ ਹੋਵੇ, ਜਦੋਂ ਤੱਕ ਗੌਰਮੈਂਟ ਨੇ ਇਹਨਾਂ ਨੂੰ ਖੁਦ ਅਪਲਾਈ ਨਾ ਕੀਤੇ ਰੂਲ ਐਂਡ ਰੈਗੂਲੇਸ਼ਨ, ਜਾਂ ਇਹਨਾਂ ਨੂੰ ਥੋੜ੍ਹਾ ਜਿਹਾ ਫੋਰਸ ਨਾ ਕੀਤਾ ਉਹਨਾਂ ਤੱਕ, ਤੁਸੀਂ ਕਹਿੰਦੇ ਜੀ ਕੁਝ ਨਹੀਂ ਹੋਣਾ, ਉਹਨਾਂ ਟਾਈਮ ਓਲਡ ਲੋਕੀ ਕੇਅਰ ਸੈਂਟਰਾਂ ਦੇ ਵਿੱਚ ਹੀ ਮਿਲਣਗੇ, ਕਿਉਂਕਿ ਉਹ ਰਿਸਪੋਂਸੀਬਲ ਤਾਂ ਹੈ ਹੀ ਨਹੀਂ ਨਾ। ਯੰਗ ਯੂਥ ਰਿਸਪੋਂਸੀਬਲ ਨੇ, ਯੂਥ ਨੂੰ ਆਪਣੀਆਂ ਮੋਰਲ ਡਿਊਟੀਜ਼ ਨਹੀਂ ਪਤਾ, ਰੂਲਸ ਨੂੰ ਆਪਣੇ ਰਿਲੀਜਨ ਦੇ ਬਾਰੇ ਨਹੀਂ ਪਤਾ ਕਿ ਸਾਡੀ ਰਿਲੀਜਨ ਸਾਨੂੰ ਕਹਿੰਦੀ ਹੈ ਕਿ ਉਹਨਾਂ ਨੂੰ ਨਾਲ ਰੱਖਣਾ। ਤੁਸੀਂ ਕਹੋ ਜੀ ਮੈਂ ਤਾਂ ਫੁੱਲੀ ਐਗਰੀ ਹਾਂ ਕਿ ਉਹਨਾਂ ਨੂੰ ਹੁਣ ਲੀਗਲੀ ਸਿੱਧੇ ਕੀਤਾ ਜਾਵੇ, ਕਿਉਂਕਿ ਉਹ ਆਪਣਾ ਕਲਚਰ ਆਪਣਾ ਰਿਲੀਜਨ ਸਾਰਾ ਕੁਝ ਭੁੱਲੇ ਬੈਠੇ ਹੈ। ਤਾਂ ਇਹ ਤੁਹਾਡਾ ਇੱਕ ਕੰਕਰੀਟ ਪੁਆਇੰਟ ਸੀ, ਇੱਕ ਵਧੀਆ ਲੈਵਲ ਦਾ ਪੁਆਇੰਟ ਸੀਗਾ ਜੀ। ਹਾਲਾਂਕਿ ਚਲੋ ਪੁਆਇੰਟ ਦਾ ਕੋਈ ਲੈਵਲ ਨਹੀਂ ਹੁੰਦਾ, ਤਾਂ ਆਪਾਂ ਨੂੰ ਕਹਿ ਸਕਦੇ ਹਾਂ ਕਿ ਇਹ ਤੁਹਾਡੇ ਟਾਸਕ ਰਿਸਪੋਂਸ ਦੇ ਵਿੱਚ ਰਹਿਣ ਵਾਲਾ ਸੀਗਾ ਜੀ। ਸਟਰੋਂਗ ਪੁਆਇੰਟ ਕਹਿਣਾ ਥੋੜਾ ਗਲਤ ਹੋਊਗਾ, ਇਹ ਟਾਸਕ ਦੇ ਵਿੱਚ ਰਹਿਣ ਵਾਲਾ ਪੁਆਇੰਟ ਸੀਗਾ ਜੀ। ਤੁਸੀਂ ਕਿਹਾ ਜੀ ਹਾਂਜੀ ਉਹ ਲੀਗਲੀ ਰਿਸਪੋਂਸੀਬਲ ਹੋਣੀ ਚਾਹੀਦੀ, ਕਿਉਂ ਤੁਸੀਂ ਕਹੋ ਜੀ ਵੈਸੇ ਦੇਖੋ ਅੱਜ ਕੱਲ ਕੱਲਾ ਰਿਸਪੋਂਸੀਬਲ ਕੋਈ ਨੀ ਗਾ, ਕੱਲਾ ਰਿਸਪੋਂਸੀਬਲ ਕੋਈ ਨੀ। ਜੇ ਇਹ ਲੀਗਲ ਟਰਮ ਕੱਟ ਦੇਵਾਂ ਨਾ ਐਸੇ ਟੋਟਲੀ ਬਦਲ ਜਾਣਾ ਹੈ। ਥੋੜੀ ਜੀ ਕਰਿਓਸਿਟੀ ਪੈਦਾ ਕਰੋ, ਥੋੜਾ ਜਿਹਾ ਕ੍ਰੀਏਟਿਵ ਥੋੜਾ ਜਿਹਾ ਬਣੋ ਬਸ। ਤੁਸੀਂ ਕਹੋ ਜੀ ਰਿਸਪੋਂਸੀਬਲ ਨੂੰ ਨੀ ਉਹ ਕੁਝ ਗੋਲ ਦੇ, ਕੱਲਾ ਰਿਸਪੋਂਸੀਬਲ ਲੀਗਲ ਕੱਟ ਦਿਓ ਜੀ ਹਲ। ਤੁਸੀਂ ਕਹੋ ਜੀ ਕੱਲੀ ਰਿਸਪੋਂਸੀਬਿਲਟੀ ਤਾਂ ਉਹਨਾਂ ਵਿੱਚ ਹੈ ਹੀ ਨੀ, ਆਪਣੀਆਂ ਮੋਰਲ ਡਿਊਟੀਜ਼ ਕੀ ਆ ਉਹ ਭੁੱਲੇ ਆ ਜੀ, ਰਿਲੀਜਨ ਕੀ ਕਹਿੰਦਾ ਉਹ ਭੁੱਲੇ ਆ ਜੀ, ਓਲਡ ਲੋਕਾਂ ਦੀ ਵੈਲਿਊ ਕੀ ਹੁੰਦੀ ਆ ਉਹ ਭੁੱਲੇ ਆ ਜੀ। ਤੁਸੀਂ ਕਹੋ ਜੀ ਤਾਂ ਕਰਕੇ ਮੈਨੂੰ ਲੱਗਦਾ ਕਿ ਜੀ ਹੁਣ ਕੰਮ ਲੀਗਲ ਰਿਸਪੋਂਸੀਬਿਲਟੀ ਦੀ ਬਣੇਗੀ, ਹੁਣ ਗੌਰਮੈਂਟ ਨੂੰ ਉਹਨਾਂ ਤੋਂ ਕੰਮ ਕਰਵਾਉਣਾ ਚਾਹੀਦਾ ਜੀ, ਇਹ ਚੀਜ਼ ਲੀਗਲ ਹੋਣੀ ਚਾਹੀਦੀ ਹੈ। ਤੇ ਜੇ ਉਹ ਲੀਗਲ ਤੋਂ ਅਗੇਂਸਟ ਜਾ ਵੜੇ, ਲੀਗਲ ਤੋਂ ਅਗੇਂਸਟ ਇਲੀਗਲ, ਇਸਨੇ ਆਪਣੇ ਪੇਰੈਂਟਸ ਦੀ ਹੈਲਪ ਨਹੀਂ ਕੀਤੀ, ਤਾਂ ਜੀ ਹੁਣ ਦੇਖ ਲਓ ਜਿਹੜੀ ਜਿਹੜਾ ਕੰਮ ਹੀ ਆ ਵਾਲਾ ਵਾ, ਤਾਂ ਇਹਦੀ ਤਾਂ ਇੱਕ ਸਜ਼ਾ ਮਿਲੂਗੀ ਨਾ ਫਿਰ ਕੰਟਰੀ ਚ। ਯਾਨੀ ਕਿ ਐਸੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਉਹਨਾਂ ਨੂੰ ਕਹਿ ਰਿਹਾ ਕਿ ਯੰਗ ਲੋਕਾਂ ਤੇ ਹੁਣ ਇੱਕ ਸਟ੍ਰਿਕਟ ਐਕਸ਼ਨ ਹੋਣਾ ਚਾਹੀਦਾ ਕਿ ਆਪਣੇ ਜੋ ਤੁਹਾਡੇ ਫੈਮਿਲੀ ਮੈਂਬਰ ਆ ਸੀਨੀਅਰ ਸਿਟੀਜਨ, ਉਹਨਾਂ ਨੂੰ ਆਪਣੇ ਨਾਂ ਰੱਖੋ ਜੀ। ਤਾਂ ਬਿਲਕੁਲ ਜੀ, ਉਹਨਾਂ ਨੂੰ ਲੋੜ ਆ ਹੁਣ ਮੋਰਲ ਵੈਲਿਊ ਨੂੰ ਯਾਦ ਕਰਵਾਉਣ ਦੀ, ਮਾਡਰਨ ਦੇ ਚੱਕਰਾਂ ਦੇ ਵਿੱਚ ਤੁਸੀਂ ਕਹਿ ਦਿਓ ਆਪਣਾ ਰਿਲੀਜਨ ਆਪਣੇ ਡਿਊਟੀਜ਼ ਵੀ ਭੁੱਲਦੇ ਜਾਂਦੇ ਆ ਜੀ, ਯਾਨੀ ਕਿ ਮਾਡਰਨਾਈਜੇਸ਼ਨ ਦੇ ਚੱਕਰਾਂ ਚ, ਵੈਸਟਰਨ ਕਲਚਰ ਦੇ ਚੱਕਰਾਂ ਚ। ਦੂਸਰਾ ਪੁਆਇੰਟ ਕੀ ਹੋ ਸਕਦਾ ਜੀ, ਦੂਸਰਾ ਪੁਆਇੰਟ ਹੋ ਸਕਦਾ ਜੀ ਇਹਦੇ ਨਾਲ ਕਮ ਸੇ ਕਮ ਉਹ ਸਾਰੀ ਲਾਈਫ ਇਕੱਠੇ ਤਾਂ ਰਹਿਣਗੇ ਨਾ, ਹੋਲ ਲਾਈਫ ਇਕੱਠੇ ਤਾਂ ਰਹਿਣਗੇ ਨਾ ਜੀ ਉਹ, ਉਹਨਾਂ ਨੂੰ ਬਾਅਦ ਚੋਂ ਜਾ ਕੇ ਵੈਲਿਊ ਪਤਾ ਲੱਗੂ ਕਿ ਵਾਕਈ ਇਹ ਚੀਜ਼ ਦਾ ਕਿੰਨਾ ਜ਼ਿਆਦਾ ਉਹਨਾਂ ਉਹਨਾਂ ਨੇ ਉਹਨਾਂ ਤੋਂ ਐਕਸਪੀਰੀਅੰਸ ਗੈਟ ਕੀਤਾ, ਕਿੰਨੀਆਂ ਜਗ੍ਹਾ ਤੇ ਓਲਡ ਲੋਕਾਂ ਨੇ ਉਹਨਾਂ ਨੂੰ ਲਾਈਫ 'ਚ ਸੇਵ ਕੀਤਾ, ਚੰਗੀ ਰਹਿ ਦਿੱਤੀ। ਤਾਂ ਜੀ ਤੁਸੀਂ ਕਹੋ ਜੇ ਲੀਗਲ ਰਿਸਪੋਂਸੀਬਿਲਟੀ ਹੋਊਗੀ ਤਾਂ ਜੀ ਇਹਦੇ ਨਾਲ ਉਹ ਕਮ ਸੇ ਕਮ ਸਾਰੀ ਲਾਈਫ ਇਕੱਠੇ ਤਾਂ ਰਹਿਣਗੇ ਨਾ, ਉਹ ਟੁਗੈਦਰ ਤਾਂ ਰਹਿਣਗੇ ਨਾ ਜੀ। ਇਹਦੇ ਆਪਣੇ ਫਾਇਦੇ ਆ ਜੀ, ਤੁਸੀਂ ਕਹਿ ਦਿਓ ਕਿ ਉਹਨਾਂ ਨੂੰ ਐਡਵਾਈਸ ਮਿਲਦੀ ਰਹੂ, ਐਕਸਪੀਰੀਅੰਸ ਮਿਲਦਾ ਰਹੂ, ਇੱਕ ਦੂਜੇ ਦੀ ਸਟਰੈਂਥ ਬਣਨਾ ਸਿੱਖ ਜਾਣਗੇ। ਤਾਂ ਇਹ ਚੀਜ਼ਾਂ ਜੀ ਬੀਪੀ 1 ਤੁਹਾਡਾ ਜੀ, ਉਹ ਬੀਪੀ 2, ਜੇ ਕੋਈ ਬੀਪੀ 3 ਹੈ ਤਾਂ ਬੀਪੀ 3 ਵੀ ਲਿਖ ਸਕਦੇ ਹੋ ਜੀ, ਪਰ ਉਹਦੇ ਵਿੱਚ ਇਹ ਚੀਜ਼ ਹੋਵੇ ਕਿ ਜੀ ਲੀਗਲ ਰਿਸਪੋਂਸੀਬਲ ਕਿਉਂ ਹੋਣੇ ਚਾਹੀਦੇ, ਉਹਦੇ ਨਾਲ ਜੁੜਿਆ ਹੋਵੇ ਉਹ ਪੁਆਇੰਟ, ਜਿਵੇਂ ਪਹਿਲਾਂ ਸੀਗਾ ਕਿ ਲੀਗਲ ਜੇ ਲੀਗਲ ਉਹਨਾਂ ਦੀ ਯਾਨੀ ਕਿ ਲੀਗਲ ਰਿਸਪੋਂਸੀਬਿਲਟੀ ਹੋਊਗੀ ਤਾਂ ਉਹ ਇਹ ਚੀਜ਼ ਨੂੰ ਨਾ ਚੁੰਮਦਿਆਂ ਹੋਏ ਵੀ ਹੁਣ ਟਾਲ ਨਹੀਂ ਸਕਦੇ, ਤੇ ਉਹ ਆਪਣੇ ਉਹਨਾਂ ਨੂੰ ਪਤਾ ਲੱਗੂਗਾ ਜੀ ਹੁਣ ਕਿ ਸਾਡਾ ਕਲਚਰ ਸਾਡਾ ਰਿਲੀਜਨ ਇਹ ਚੀਜ਼ਾਂ ਦੇ ਨੇੜੇ ਆਉਣਗੇ ਜੀ, ਜੋ ਹੁਣ ਦੂਰ ਹੋ ਚੁੱਕੇ ਆ। ਦੂਸਰੇ ਨੰਬਰ ਤੇ ਜੀ ਫੈਮਿਲੀ ਦੇ ਨਾਲ ਰਹਿਣ ਦਾ ਮੌਕਾ ਮਿਲੂਗਾ ਜੀ, ਜੋ ਬਜ਼ੁਰਗ ਲੋਕ ਆ ਉਹਨਾਂ ਨੂੰ ਉਹਨਾਂ ਦੇ ਨਾਲ ਰਹਿਣ ਦਾ ਮੌਕਾ ਮਿਲੂਗਾ ਜੀ। ਤੁਸੀਂ ਕੋਈ ਅੱਛਾ ਤੀਸਰਾ ਬੈਨੀਫਿਟ ਵੀ ਆ, ਇਹ ਕਿਹਨਾਂ ਦੇ ਪੱਖ ਵਿੱਚ ਆ, ਇਹ ਇਹਨਾਂ ਲੋਕਾਂ ਦੇ ਪੱਖ ਵਿੱਚ ਆ ਜੀ। ਤੁਸੀਂ ਕਹੋ ਜੀ ਇਹਨਾਂ ਦੀ ਇਹਨਾਂ ਦਾ ਜੋ ਜੋ ਲਾਸਟ ਸਟੇਜ ਆਫ ਲਾਈਫ ਆ ਉਹ ਸੌਖੀ ਹੋ ਜੂਗੀ ਨਾ, ਕਮ ਸੇ ਕਮ ਜੋ ਲਾਸਟ ਸਾਹ ਆ ਇਹਨਾਂ ਦੇ, ਲਾਸਟ ਬਰੀਥ ਜਿਹਨੂੰ ਕਹਿ ਦਿੰਦੇ ਹਾਂ ਆਪਾਂ, ਲਾਸਟ ਮੂਮੈਂਟਸ, ਲਾਸਟ ਸਾਲ ਆ ਜਿਹੜੇ ਜ਼ਿੰਦਗੀ ਦੇ ਇਹਨਾਂ ਦੇ
कम से कम चंगे दे विच होणगे जी, अपनी फैमिली दे नाल होणगे, केयर हुंदी रहूगी, समय सर मेडिसिन मिलदी रहूगी, समय सार सारे आने नाल रहणगे मेंटली। ਤਾਂ ਤੁਸੀਂ ਕਹੋ ਜੀ ਇਹ ਲੋਕਾਂ ਦੀ ਜ਼ਿੰਦਗੀ ਸੌਖਿਆਂ ਕੱਟ ਜੂ ਜੇ ਲੀਗਲੀ ਰਿਸਪੋਂਸੀਬਲ ਉਹ ਹੁੰਦੇ ਆ, ਤਾਂ ਜੇ ਇੱਦਾਂ ਦੀ ਚੀਜ਼ ਇੱਦਾਂ ਦਾ ਐਕਸ਼ਨ ਲਿਆ ਜਾਂਦਾ ਵਾ। ਤਾਂ ਫੁੱਲੀ ਐਗਰੀ ਨੰਬਰ ਇੱਕ ਤੇ ਜੀ ਕਿ ਜੀ ਇਹ ਚੀਜ਼ ਯੰਗ ਲੋਕਾਂ ਨੂੰ ਯਾਦ ਕਰਾਉਂਦੀ ਹੈ ਕਿ ਉਹਨਾਂ ਦੀਆਂ ਮੋਰਲ ਡਿਊਟੀਜ਼ ਕੀ ਆ। ਨੰਬਰ ਦੋ ਤੇ ਜੀ ਇਹਦੇ ਨਾਲ ਇਕੱਠੇ ਰਹਿਣ ਦਾ ਮੌਕਾ ਮਿਲ ਜਾਂਦਾ। ਨੰਬਰ ਤਿੰਨ ਤੇ ਜੀ ਬਜ਼ੁਰਗ ਲੋਕਾਂ ਦੀ ਜੋ ਲਾਈਫ ਆ ਜੀ ਉਹ ਸੌਖਿਆਂ ਹੋ ਜਾਂਦੀ ਹੈ ਜੀ। ਇੱਕ ਹੁੰਦਾ ਡਿਫੀਕਲਟ ਹੋ ਕੇ ਆਪਣੀ ਲਾਈਫ ਦੇ ਵਿੱਚ ਬਹੁਤ ਚੀਜ਼ਾਂ ਨੂੰ ਲੈ ਕੇ ਜਾਣਾ, ਅਨਹੈਪੀ ਹੋ ਕੇ ਜਾਣਾ, ਜੋ ਐਕਸਪੈਕਟ ਕੀਤਾ ਹੀ ਨਹੀਂ ਸੀਗਾ ਉਹ ਚੀਜ਼ ਨੂੰ ਨਾਲ ਲੈ ਕੇ ਜਾਣਾ। ਤੇ ਕਿੱਥੇ ਕਮ ਸੇ ਕਮ ਆਪਣੀ ਫੈਮਿਲੀ ਚ ਫਾਈਨੈਂਸ਼ੀਅਲ ਸਪੋਰਟ, ਯਾਨੀ ਕਿ ਲਾਸਟ ਮੂਵਮੈਂਟ ਤੱਕ ਮੈਡੀਸਾਈਨ, ਲਾਸਟ ਮੂਵਮੈਂਟ ਤੱਕ ਮੈਂਟਲੀ ਨਾਲ, ਲਾਸਟ ਮੂਵਮੈਂਟ ਤੱਕ। ਇਹ ਐਗਰੀ ਹੈ ਜੀ। ਡਿਸਐਗਰੀ ਤੁਸੀਂ ਕਹੋਗੇ ਜੀ ਮੈਂ ਡਿਸਐਗਰੀ ਹਾਂ, ਮੈਂ ਡਿਸਐਗਰੀ ਹਾਂ ਜੀ, ਕਿਉਂਕਿ ਲੀਗਲੀ ਰਿਸਪੋਂਸੀਬਲ ਵਾਲੀ ਚੀਜ਼ ਗਲਤ ਹੈ ਜੀ। ਤੁਸੀਂ ਕਹੋ ਲੀਗਲੀ ਰਿਸਪੋਂਸੀਬਲ, ਤੁਸੀਂ ਕਹੋ ਮੈਂ ਮੰਨਦਾ ਉਹਨਾਂ ਨੂੰ ਰਿਸਪੋਂਸੀਬਲ ਬਣਾਇਆ ਜਾਵੇ, ਨਾ ਕਿ ਲੀਗਲੀ ਰਿਸਪੋਂਸੀਬਲ। ਮੈਂ ਆਹ ਲੀਗਲ ਟਰਮ ਨੂੰ ਵੱਖ ਕਰਨਾ ਚਾਹੁੰਦਾ ਜੀ ਇਹਦੇ ਤੋਂ, ਮੈਂ ਨਾਲ ਐਗਰੀ ਹੈ ਨਹੀਂ ਗਾ। ਕਿਉਂਕਿ ਤੁਸੀਂ ਕਹੋ ਜੀ ਕਿਸੇ ਵੀ ਬੰਦੇ ਦੀ ਕੇਅਰ ਜਿਹੜੀ ਹੁੰਦੀ ਆ, ਖਾਸ ਕਰਕੇ ਆਪਣੇ ਫੈਮਿਲੀ ਮੈਂਬਰ ਦੀ, ਉਹ ਦਿਲੋਂ ਕੀਤੀ ਜਾਂਦੀ ਹੁੰਦੀ ਹੈ ਜੀ। ਉਹਦੇ ਵਿੱਚ ਥਰਡ ਪਾਰਟੀ ਆ ਕੇ ਆਪਾਂ ਨੂੰ ਕਵੇ ਕਿ ਤੂੰ ਕੇਅਰ ਕਰ, ਫੋਰਸਫੁੱਲੀ ਨਹੀਂ ਹੁੰਦੀ ਜੀ। ਮੇਰੇ ਕਹਿਣ ਦਾ ਮਤਲਬ ਲੀਗਲ ਰਿਸਪੋਂਸ, ਲੀਗਲ ਦਾ ਮਤਲਬ ਤਾਂ ਕਾਨੂੰਨ ਕੰਮ ਕਰਵਾ ਰਿਹਾ ਵਾ ਨਾ ਆਪਣੇ ਤੋਂ, ਨਾ ਚੁੰਮਦਿਆਂ ਹੋਇਆਂ ਵੀ। ਤੁਸੀਂ ਕਹੋ ਜੀ ਉਹ ਕਦੀ ਕੇਅਰ ਜਿਹੜੀ ਲੀਗਲੀ ਕਰਵਾਈ ਗਈ ਹੋਵੇ, ਫੈਮਿਲੀ ਮੈਂਬਰ ਯਾਨੀ ਕਿ ਲਾਈਕ ਆਪਣੇ ਯਾਨੀ ਕਿ ਬੋਡੀ ਪਾਰਟਸ ਹੁੰਦੇ ਆ ਜੀ, ਇਹਨਾਂ ਲਈ ਵੀ ਆਪਾਂ ਨੂੰ ਗੌਰਮੈਂਟ ਕੰਮ ਕਰਵਾਵੇ ਤਾਂ ਇਹ ਚੀਜ਼ ਸਹੀ ਨਹੀਂ ਗੀ ਜੀ। ਤੁਸੀਂ ਕਹੋ ਇਹ ਚੀਜ਼ ਦਿਲੋਂ ਨਹੀਂ ਹੁੰਦੀ ਜੀ, ਬਾਏ ਹਾਰਟ ਨਹੀਂ ਹੁੰਦੀ, ਇਹ ਇੱਕ ਬਰਡਨ ਆ ਜੀ। ਇਹ ਇੱਕ ਬਰਡਨ ਆ, ਪੇਰੈਂਟਸ ਨੂੰ ਕੀ ਲੱਗੂਗਾ ਸਾਰੀ ਲਾਈਫ ਕਿ ਇਹ ਲੀਗਲ ਰਿਸਪੋਂਸੀਬਿਲਟੀ ਸੀ ਤਾਂ ਸਾਡੇ ਯਾਨੀ ਕਿ ਚਿਲਡਰਨ ਸਾਨੂੰ ਘਰ ਦੇ ਵਿੱਚ ਰੱਖ ਰਹੇ ਆ, ਅਦਰਵਾਈਜ਼ ਸ਼ਾਇਦ ਸਾਨੂੰ ਬਾਹਰ ਕੱਢ ਦਿੰਦੇ। ਤੇ ਬੱਚਿਆਂ ਦੇ ਮਨ ਚ ਵੀ ਕੀ ਹੋਊ ਕਦੇ ਨਾ ਕਦੇ, ਬਈ ਲੀਗਲ ਰਿਸਪੋਂਸੀਬਿਲਟੀ ਆ ਤਾਂ ਇਹਨਾਂ ਨੂੰ ਰੱਖਣਾ ਪੈ ਰਿਹਾ। ਯਾਨੀ ਕਿ ਦੋਨਾਂ ਦੇ ਦਿਲਾਂ ਵਿੱਚ ਪਤਾ ਹੀ ਨਹੀਂ ਕੀ ਚੀਜ਼ਾਂ ਚੱਲਦੀਆਂ ਰਹਿਣੀਆਂ ਜੀ। ਇੱਕ ਫੈਮਿਲੀ ਦੇ ਵਿੱਚ ਹੋ ਕੇ ਵੀ ਉਹਨਾਂ ਨੂੰ ਕਦੇ ਇਕੱਠੇ ਰਹਿਣ ਵਾਲੀ ਫੀਲਿੰਗ ਨਹੀਂ ਆਉਣੀ, ਕਿਉਂਕਿ ਦਿਲੋਂ ਕੇਅਰ ਨਹੀਂ ਹੋ ਰਹੀ, ਕੇਅਰ ਕਰਵਾ ਰਹੀ ਆ ਲੀਗਲ, ਗੌਰਮੈਂਟ ਕਹਿ ਦਿਓ, ਲਾਅ ਕਹਿ ਦਿਓ, ਰੂਲ ਕਹਿ ਦਿਓ। ਤਾਂ ਦੇਖੋ ਨਾ, ਤੁਸੀਂ ਸੋਚ ਕੇ ਦੇਖ ਲਓ, ਤੁਸੀਂ ਖੁਦ ਸੋਚ ਕੇ ਦੇਖ ਲਓ ਜੀ। ਤੁਸੀਂ ਆਪਣੀ ਫੈਮਿਲੀ ਦੀ ਕੇਅਰ ਕਰਦੇ ਹੋ, ਉਹਦੇ ਵਿੱਚ ਕੋਈ ਉਹ ਕੋਈ ਇੱਕ ਇੱਕ ਡਾਕੂਮੈਂਟ ਥੋੜੀ ਸਾਈਨ ਕੀਤਾ ਤੁਸੀਂ ਕਿ ਮੈਂ ਆਹ ਸਾਈਨ ਕਰਤੇ ਜੀ, ਹੁਣ ਮੈਂ ਇਹਨਾਂ ਦੀ ਦੇਖਭਾਲ ਕਰਨ ਲੱਗਾ। ਉਹ ਚੀਜ਼ ਤੋਂ ਬਾਹਰ ਆ ਜੀ ਇਹ ਕੇਅਰ। ਤੇ ਜੇ ਲੀਗਲੀ ਡਾਕੂਮੈਂਟੇਸ਼ਨ ਹੋ ਜੇ ਤਾਂ ਤੁਹਾਡੇ ਪੇਰੈਂਟਸ ਤੇ ਵੀ ਕੀ ਬੀਤੂਗੀ, ਤੁਹਾਡੇ ਤੇ ਵੀ ਕੀ ਬੀਤੂਗੀ ਜੀ। ਤਾਂ ਕਰਕੇ ਜੀ ਇਹਦੇ ਵਿੱਚ ਲੀਗਲ ਚੀਜ਼ ਨਹੀਂ ਹੋਣੀ ਚਾਹੀਦੀ। ਮੇਰੇ ਹਿਸਾਬ ਨਾਲ ਉਹਨਾਂ ਦਾ ਮਾਇੰਡ ਸੈੱਟ ਚੇਂਜ ਕਰਨਾ ਚਾਹੀਦਾ ਵਾ ਕਿ ਤੁਹਾਡੀ ਇਹ ਮੋਰਲ ਡਿਊਟੀ ਆ, ਤੁਸੀਂ ਪੈਦਾ ਹੋਏ ਹੋ, ਉਹਨਾਂ ਨੇ ਪਹਿਲਾਂ ਤੁਹਾਨੂੰ ਸਰਵਾਈਵ ਕਰਨ ਵਿੱਚ ਹੈਲਪ ਕੀਤੀ ਆ, ਹੁਣ ਤੁਸੀਂ ਉਹਨਾਂ ਨੂੰ ਸਰਵਾਈਵ ਕਰਨ ਚ ਹੈਲਪ ਕਰਨੀ ਹੈ ਜੀ। ਤਾਂ ਉਹਨਾਂ ਦਾ ਮਾਇੰਡ ਸੈੱਟ ਚੇਂਜ ਕੀਤਾ ਜਾਵੇ, ਨਾ ਕਿ ਉਹਨਾਂ ਤੋਂ ਲੀਗਲੀ ਇਹ ਕੰਮ ਕਰਾਇਆ ਜਾਵੇ, ਕਿਉਂਕਿ ਲੀਗਲੀ ਉਹਨਾਂ ਲਈ ਇਹ ਬਰਡਨ ਹੋ ਸਕਦਾ ਜੀ। ਬਾਉਂਡੇਸ਼ਨ ਵੀਕ ਹੋ ਸਕਦੀ ਹੈ ਸਟਰੋਂਗ ਹੋਣ ਦੀ ਬਜਾਏ। ਦੂਸਰੇ ਨੰਬਰ ਤੇ ਇਹ ਚੀਜ਼ ਦਾ ਮਿਸਯੂਜ਼ ਹੋ ਸਕਦਾ ਜੀ। ਤੁਸੀਂ ਕਹੋਗੇ ਸਾਰਿਆਂ ਦਾ ਮਿਸਯੂਜ਼ ਕਿਵੇਂ ਹੋ ਗਿਆ, ਥੋੜਾ ਜਿਹਾ ਜੇ ਆਪਾਂ ਡੂੰਘਾਈ ਚ ਜਾ ਕੇ ਸੋਚੀਏ ਜੀ, ਇਹ ਚੀਜ਼ ਦਾ ਮਿਸਯੂਜ਼ ਹੋ ਸਕਦਾ ਜੀ। ਆਪਣੇ ਦੇਸ਼ ਦੇ ਵਿੱਚ ਕਈ ਏਦਾਂ ਦੇ ਕਾਨੂੰਨ ਆ ਜਿਨ੍ਹਾਂ ਦਾ ਮਿਸਯੂਜ਼ ਹੋ ਰਿਹਾ ਜੀ, ਕਿ 18 ਸਾਲ ਤੋਂ ਪਹਿਲਾਂ ਬੱਚਾ ਇਹਦੇ ਕੋਲੇ ਰਹੂਗਾ ਇਹਨੂੰ ਨਹੀਂ ਮਿਲ ਸਕਦਾ, ਆਹ ਚੀਜ਼ 18 ਸਾਲ ਤੋਂ ਪਹਿਲਾਂ ਇਹਦੇ ਕੋਲੇ ਹੋਊਗੀ ਇਹਨੂੰ ਨਹੀਂ ਹੋ ਸਕਦੀ, ਇੰਨਾ ਹਿੱਸਾ ਇੰਨਾ ਇੰਨਾ ਵਿੱਚ ਆ। ਇਹ ਚੀਜ਼ਾਂ ਦਾ ਮਿਸਯੂਜ਼ ਹੋ ਰਿਹਾ ਬਹੁਤ ਜ਼ਿਆਦਾ। ਕਿਉਂਕਿ ਕਿੱਦਾਂ ਮਿਸਯੂਜ਼, ਇਹ ਚੀਜ਼ ਦਾ ਮਿਸਯੂਜ਼ ਹੋ ਸਕਦਾ, ਕੌਣ ਕਰ ਸਕਦਾ ਜੀ? ਸਟੈਪ ਫਾਦਰ ਐਂਡ ਸਟੈਪ ਮਦਰ। ਕਈ ਵਾਰੀ ਆਪਾਂ ਆਪਦੇ ਜੋਨ ਦੇ ਵਿੱਚ ਰਹਿ ਕੇ ਸੋਚਦੇ ਹਾਂ, ਜੋਨ ਤੋਂ ਬਾਹਰ ਨਹੀਂ ਨਿਕਲਦੇ। ਸਟੈਪ ਫਾਦਰ ਸਟੈਪ ਮਦਰ ਇਹ ਚੀਜ਼ ਦਾ ਮਿਸਯੂਜ਼ ਕਰ ਸਕਦੇ ਆ ਜੀ। ਕਿਉਂਕਿ ਜੀ ਸਟੈਪ ਫਾਦਰ
अपने स्टेप चिल्ड्रन नू लाइक नहीं करता, उन्होंने बहुत कन्फ्लिक्ट चली जाती है पिछले कई सालों तो लैके, प्रॉपर्टी नू लैके, बिजनेस नू लैके, होर कई चीजा नू लैके। ते उन्दे वेच तुसी कहो जी ये चीज दे चलते हुए उधरों स्टेप फादर ते स्टेप मदर एक होर चीज लैके आंदा उन्हां कोले कि जी तुहानू हुण सानू मंथली खर्चा भी देना पैना, साडी मेडिसिन भी थोनू भरनी पैनी आ, रहन दा खर्चा सहन दा सारा कुछ। तुसी कहो जी ये तां फिर फायदा चक्कण वाली गल होगी। तुसी कहो कि आपां नू जिहड़े आपां ओल्ड फैमिली मैंबर कह रहे हां तो वो आप सारे जाने की ब्लड रिलेशन की गल थोड़ी कर रहे हैं, जे स्टेप फादर तो स्टेप मदर भी तो इन्होंने ही आते हैं फिर, तो जे वो इनका मिसयूज कर लग गए लाइफ के, फिर जाने की मैंटली वो एक दूजे कंफर्टेबल ही है नहीं गे। एक स्टेप फादर से एक स्टेप फादर तो जेडे चिल्ड्रन आ वो मैंटली कंफर्टेबल ही है नहीं जी, कदे भी फर्स्ट डे तो लैके वो उन्होंने लीगली का तो साफ संभाल करना जी, जबकि उन्होंने तो चाहिए जाने की चाहे ही नहीं सीगा, वो पहले देर तो ही लैके अपने स्टेप फादर दे नाल कंफर्टेबल नहीं गे, तो उपरों उन्हां दा स्टेप फादर एक लीगल रिस्पोंसिबिलिटी लैके उन्हां दे सामने खड़ी कर दिंदा कि जी गवर्नमेंट दा ये तो रूल आ कि मैं तुहाडा भावें स्टेप फादर हाँ बट कानून की निगाह वैसे तो मैं फादर हाँ ना तुहाडा, कानून स्टेप फादर नूं भी तो फादर ही मनूगी ना, चाहे वह स्टेप फादर हो चाहे रियल फादर हो। तो उन्होंने एक दूसरे नाल तो पहला पास्ट में की कुछ हो चुके हैं जी अपन पता नहीं, मेंटली एक दूसरे कंफर्टेबल नहीं फील करते जी, इधर उपर लिया के एक होर एक लीगल रिस्पोंसिबिलिटी, तो ये तो किसी ना किसी नाल जस्टिस है ही नहीं जी, फिर ये तो मंथली खर्चा जा रहा हूँ, साफ सफल करनी पै रही है, मेडिसिन देनी पै रही है, ये फायदा उठाया जा रहा है, ये रूल का मिसयूज होने लग गया ना, पता भी नहीं चलना कि कौन कौन मिस यूज करी जाता। तो ये सीगे जी डिसएग्री दे पॉइंट, ये सीगे कदे कदे अपने कंफर्ट जोन चो बाहर निकल के फीलिंग दे आधार ते फैसला ही लेना फाइनल दे विच, फैसला थिंक लाइक ए बिजनेसमैन, हर एक चीज का नैगेटिव पॉइंट हुंदा जी, हर एक चीज का जे डगाई च सोचोगे ते नैगेटिव पॉइंट निकलने शुरू हो गए, जो मैं माड़ा जिहा ब्रेन ते जोर पाया तो मैं पता लग गया कि जेडे ओल्ड फैमिली मैंबर आ जाने की पेरेंट्स या ग्रैंड पेरेंट्स, तक एक कि अपन नु की पता भी सारी दुनिया ब्लड रिलेशन थोड़ी आ, दुनिया का बहुत वड्डा पोर्शन स्टेप आ जी, स्टेप फादर स्टेप मदर स्टेप आंट स्टेप आंटी सारिया चीजें, तो उत्थे चीज मिसयूज हो सकती है, तो तुहाडी मर्जी तुसी की होना, तुसी इन्हां विच एग्री होना डिसएग्री होना ये तुहाडी मर्जी है, तुहानू मैं म्यूट तो खोलूंगा, मैनू यस और नो दस दिओ कि तुहानू टास्क पता लग गया जी सर। हाँ जी हाँ जी।